ਉਹ ਇੱਕ ਵਾਰ ਸਾਰੇ ਜਾਇਓ ਨਾ ਹਜੇ ਡਿਸਮਿਸ ਨਹੀਂ ਹੋਇਆ ਪ੍ਰੋਫੈਸਰ ਆਪਣਾ ਧਰਨਾ ਖਤਮ ਨਹੀਂ ਹੋਇਆ ਜਦ ਤੱਕ ਡਿਸਮਿਸ ਨਹੀਂ ਹੁੰਦਾ ਉਹ ਕੋਈ ਨਹੀਂ ਜਾਊਗਾ ਚਾਹੇ ਕਮੇਟੀਆਂ ਤਾਂ ਮਿੱਠੀ ਗੋਲੀਆਂ ਨੇ ਉਹਦਾ ਕੋਈ ਫਾਇਦਾ ਨਹੀਂ ਹੈਗਾ ਜਦ ਤੱਕ ਤੁਸੀਂ ਉਰੇ ਬੈਠੇ ਤਾਂ ਹੀ ਕਾਰਵਾਈ ਹੋਊਗੀ ਨਹੀਂ ਕੋਈ ਕਾਰਵਾਈ ਨਹੀਂ ਹੋਊਗੀ ਪ੍ਰੋਫੈਸਰ ਦਰਜੀਤ ਤੇ ਜਥੇਬੰਦੀਆਂ ਹੁਣ ਫੈਸਲਾ ਕਰਨਗੀਆਂ ਵੀ ਅਗਲਾ ਰੁਕ ਕੀ ਹੋਊਗਾ ਸਾਰਿਆਂ ਨੂੰ ਬੇਨਤੀ ਕਰਦੇ ਕਿ ਇੱਕ ਇੱਕ ਸਰ ਡਿਪਟੀ ਸਾਹਿਬ ਕਹਿ ਰਹੇ ਨੇ ਕਿ ਪ੍ਰੋਫੈਸਰ ਸਾਹਿਬ ਦੇ ਬਿਆਨਾਂ ਦੇ ਬਾਅਦ ਅਸੀਂ ਕਾਰਵਾਈ ਕਰਾਂਗੇ ਕਿ ਸਟੂਡੈਂਟਸ ਤੇ ਕਾਰਵਾਈ ਹੋਊਗੀ ਜਿਸ ਤਰ੍ਹਾਂ ਕੱਲ ਬਾਈਟ ਦਿੱਤੀ ਹੈ ਜਲਾਣਾ ਸਾਹਿਬ ਇਹਨੇ ਵਿਦਿਆਰਥੀ ਯੂਨੀਵਰਸਿਟੀ ਦੇ ਮੈਨੂੰ ਮਿਲਣ ਆਏ ਮੇਰੇ ਦਫ਼ਤਰ ਅੱਗੇ ਬੈਠੇ ਮੈਂ ਇਹਨਾਂ ਦੀ ਜਿਹੜੀ ਮੇਰੇ ਕੋਲ ਸਾਡੇ ਕੋਲ ਮੰਗ ਪੱਤਰ ਆਇਆ ਇਹਦੇ ਤੇ ਗੱਲ ਸੀ प्रोफेसर साहब नूं कोऑर्डिनेटर तो मैं कल ही कहता सी कोऑर्डिनेटर जिहड़े ने होण होणगे टीम एफआईआई उस तो बाद आईसीयू की कमेटी ने तो मेडिकल लीव ते पर दान के तौर पर जो कोई गरीब आ गया यार मैं मतलब ऐसी समस्या पिंड च आ गई किसी कुड़ी का जा किसी का मेरी आपकी बीती यूनिवर्सिटियां दे विच ओही पहुंचदा जिदे पल्ले कुछ हुंदा जिदे दम हुंदा अज पंजाब दे विचों वड्डी पत्तर दे उत्ते माइग्रेशन हो रही है साडे बच्चे विदेशां नूं जा रहे हैं पर तुसीं पंजाब दा दर्द रखण वाले पंजाब नूं समझण वाले इस यूनिवर्सिटियां दे विच अपना दावा पक्का करके बैठे हुए हो पर इत्थे कई खच प्रोफेसर जेड़े विद्यार्थियों का मानसिक शोषण करते हैं उस शोषण की शिकार है भैन जी जान पिछले दिनों के चली गई है कल नू किसी होर विद्यार्थी के नाल इहो जिहा हो सकता असी इत्थे बैठे हुए अपनी अजे तक मंगा नहीं तय कर पा रहे कि साडियां मंगा की होण तुसी चाहुंदे हो कि इस प्रोफेसर के उत्ते कतल का परचा दर्ज होवे ते अपनी सहमति दिओ जकारा कि जाऊगा निर्मलजीत सिंह जकारे के जवाब दे विच तुसी अपनी सहमति दिओ कि इस प्रोफेसर दे उत्ते कतल दा परचा होना चाहिए बोले सोनिहार दूसरी मंग यह है कि यह प्रोफेसर ते होर भी जिन्ने इहदे वर्गे है जिहड़े विद्यार्थियों का शोषण करते हैं जां जिहड़े स्टिल धमका रहे हैं कि इस संघर्ष दे विच जिहड़े गए असीं उन्हां नूं आइडेंटीफाई करांगे जां जिन्हां ने प्रोटेस्ट किया जां जिहड़ी कल भीड़ दे वल्लों गुस्से दे विच कोई कुटमार आ ਉਹਦੇ ਤਹਿਤ ਵਿਦਿਆਰਥੀਆਂ ਦੇ ਪਰਚੇ ਹੋਣਗੇ ਉਹਨਾਂ ਪ੍ਰੋਫੈਸਰਾਂ ਨੂੰ ਵੀ ਅਸੀਂ ਵਾਰਨਿੰਗ ਦਿੰਦੇ ਹਾਂ ਕਿ ਬੰਦੇ ਦੇ ਪੁੱਤ ਬਣ ਜਾਓ ਕੱਲ ਇੱਕ ਦੀ ਹੋਈ ਆ ਜਿਹੜਾ ਵੀ ਵਿਦਿਆਰਥੀਆਂ ਦਾ ਸ਼ੋਸ਼ਣ ਕਰੂਗਾ ਉਹਨੂੰ ਗਲਵੇਂ ਤੋਂ ਫੜ ਕੇ ਘੜੀਸ ਕੇ ਇਸੇ ਤਰ੍ਹਾਂ ਕੁੱਟਮਾਰ ਉਹਦੀ ਕਰਾਂਗੇ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਵਿੱਚ ਕੋਈ ਫ੍ਰੀ ਪੜ੍ਹਨ ਵਾਸਤੇ ਆਏ ਨਹੀਂ ਇਹ ਭੇਡਾਂ ਬੱਕਰੀਆਂ ਨਹੀਂ ਇਹਨਾਂ ਦੇ ਵੀ ਜਜ਼ਬਾਤ ਨੇ ਇਹਨਾਂ ਦਾ ਵੀ ਮਨ ਹੈ ਇਹ ਆਪਣੇ ਸੁਪਨੇ ਲੈ ਕੇ ਆਏ ਆ ਤੇ ਤੁਹਾਡੇ ਗੁਲਾਮ ਨਹੀਂ ਹੈ ਵਿਦਿਆਰਥੀਆਂ ਦੀ ਤਾਕਤ ਇਹਦੇ ਲਈ ਆਪਾਂ ਜਕਾਰਾ ਕਿ ਜਾਈਏ ਬੋਲੇ ਸੋ ਨਿਹਾਲ ਇਸ ਇਕੱਠ ਦੀ ਦੂਸਰੀ ਮੰਗ ਇਹ ਹੈ ਕਿ ਅਸੀਂ ਇਸ ਪ੍ਰੋਫੈਸਰ ਦੀ ਬਰਖਾਸਤਗੀ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਯੂਨੀਵਰਸਿਟੀ ਪ੍ਰਸ਼ਾਸਨ ਇਹ ਦੱਸੇ ਵਿਦਿਆਰਥੀਆਂ ਦੇ ਨਾਲ ਹੈ ਕਿ ਜਾਂ ਇਹੋ ਜਿਹੇ ਸ਼ੋਸ਼ਣ ਕਰਨ ਵਾਲੇ ਪ੍ਰੋਫੈਸਰਾਂ ਦੇ ਨਾਲ ਬੋਲੇ ਸੋ ਨਿਹਾਲ ਪ੍ਰਾਇਮਰੀ ਦੋ ਮੰਗਾਂ ਇਹਦੇ ਤੋਂ ਬਾਅਦ ਦੇ ਵਿੱਚ ਜਿਹੜੀਆਂ ਵੀ ਮੰਗਾਂ ਸਟੂਡੈਂਟ ਆਰਗੇਨਾਈਜੇਸ਼ਨ ਤੈਅ ਕਰਨਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਕਾਰਵਾਈ ਕਰਵਾਏ ਪੁਲਿਸ ਪਰਚਾ ਕਰਾਉਣਾ ਮਾਰਨਾ ਚਾਹੁੰਦਾ ਮੈਂ ਤੁਰੇ ਹੀ ਫੱਦਾ ਕਾਰ ਦੇ ਉੱਤੇ ਟਰੱਕ ਚੜਾ ਕੇ ਨਵਾ ਦੇ ਮੇਰੇ ਨਾਲ ਕੋਈ ਇਹਦੀ ਗਿਣਤੀ ਨਹੀਂ ਘਟਣ ਲੱਗੀ ਪੰਜਾਬ ਦੇ ਯਾਰ ਭਗਵਾ ਆਪਾਂ ਇੱਕ ਭਗਵਾਨ ਤਮਾਲ ਜੀ ਹੈ ਮਤਲਬ ਉਹ ਆਪਾਂ ਗੱਲਾਂ ਕਰਦੇ ਆ ਉਹ ਭਗਤ ਸਿੰਘ ਦੀਆਂ ਇੱਥੇ ਸਾਡੀ ਕੁੜੀ ਸਨਮਾਨਿਤ ਕਰਕੇ ਗਏ ਸੀ ਜਦੋਂ ਪਹਿਲੀ ਵਾਰ ਇਸ ਯੂਨੀਵਰਸਿਟੀ ਆ ਤਿੰਨ ਕੁੜੀਆਂ ਕਰੀਆਂ ਸੀ ਜਿਹਦੇ ਵਿੱਚ ਸਾਡੀ ਜਸਣ ਸੀ ਉਹਦੇ ਇਹੋ ਜਿਹੇ ਜਜ਼ਬਾਤ ਸੀ ਉਹ ਆਈ ਪੀ ਐਫ ਅਫਸਰ ਬਣਨਾ ਚਾਹੁੰਦੀ ਸੀ ਪਰ ਸਾਰੇ ਸੁਪਨਿਆਂ ਦੇ ਪਾਣੀ ਫੇਰ ਕੇ ਤਿੰਨ ਕਿੱਲਿਆਂ ਵਾਲੇ ਜਵਾਨ ਜ਼ਿਮੀਦਾਰ ਕੋਲੇ ਜਾ ਕੇ ਹੁਣੀ ਇਹਦਾ ਨਾਂ ਲੈ ਲਓ ਪਿਓ ਦਾ ਨਾਂ ਦਾਦੇ ਦਾ ਨਾਂ ਲੈ ਲਓ ਆਜੋ ਤੇ ਇਹਦਾ ਦੇਖ ਲਓ ਵੀ ਇਹਦੇ ਹਿੱਸੇ 'ਚ ਟੈਗ ਨਾਲ ਹੈ
भगवंत मान जी नूं भी बेनती करदे आ उही जसन है तुसीं भी अंबला मारो साडी इह आर्थिक मंदहाली है इह मैं इहदा कोई आए नहीं भी इहदे वाले पैसे मेरी जेब च पै जाण तां मंग जाणा इहदी मदद करी जावे इहनूं वध तों वध मुआवजा दवाया जावे इहदे बच्चा इक छोटा उहनूं नौकरी दित्ती जावे प्रिंसीपल जिहड़ा तेरा प्रोफैसर हैगा की नाम बई उहदा सरजीत सिंह ते कदर दा परचा पा के उहनूं अपने सामने बोली जाते यार जे कोई मैं होंगे किसी का अपने बड़े आपां प्यो नूं हत्थ पा लेंगे किसी प्यो की किसी ने दाड़ी पाना गुस्सा सी उन्होंने होर गेट नहीं कट सकते सत्कार योग हो गए पर असीं कोई पागल नहीं तुरे फिरते इंसानियत तौर ते साडा फर्ज बनदा तां खड़े आ होर भी साडियां जुड़ियां ने पिंड च सारे आउण नूं तैयार सी असीं आख्या भी इक वारी यार बच्चे लड़े आ अपनी जस मर के जो खबर सुनिया जे छोटा पहला होने वगदा असीं कुड़ी का संस्कार नहीं सी करते प्रिंसीपल करतूतां कारण देखो अज असी बोले तुसी बोले किन्ने बच्चे बोले भाई कोई यह लुकी छुपी गल नहीं कोई जेड़े सारा है पीसी सारा है सारे उन्होंने जिम्मेवारी बनती है सारे दे ध्यान च यो गल छोटे भी ध्यान च दसो किनू कुड़ी नूं नहीं पता किहड़े मुंडे नूं नहीं पता क्यों यार ठीक है भाई लड़दे आपां डरदे आगे डरदे भी हाँ मैं भी डरता हूंगा शायद जो मैं छोटा हुंदा किसे मास्टर दे दा पूरे बोल पर प्रिंसीपल पूरे मेरा एक दो बारी मूंह भी निकलिया होगा नहीं बोल सकता सुनू आया भी यार साडी तां लैब खत्म हो जूगी इत्थे पढ़ना असी साडा आए करते गए ना कट देणगे जे किसी ते बच्चे दे परचा होया वो लड़ाई च असी यार छोटे नाल सी लड़ाई लड़ांगे आदे पिंडा च बसा भर के लियावांगे दुनिया नाल नाल जाके अज मीटिंग करनी है उन्होंने साडे नाल कहता फोन ते राबता कायम है उन्हां दा ते उन्होंने ना नहीं लैंदे की पता केड़ी भी आ जाए की पता तां मेरा नाम जुगराज सिंह यूनाइटेड सिख स्टूडेंट फेडरेशन ਇਹ ਜੀਆਂ ਘਟਨਾ ਇੱਕ ਯੂਨੀਵਰਸਿਟੀ ਨਹੀਂ ਹਰੇਕ ਕਾਲਜ ਦੇ ਵਿੱਚ ਹਰੇਕ ਯੂਨੀਵਰਸਿਟੀ ਦੇ ਵਿੱਚ ਵਾਪਰਦੀਆਂ ਵਿਦਿਆਰਥੀਆਂ ਦੇ ਉੱਤੇ ਇੰਨਾ ਜ਼ਿਆਦਾ ਬੋਝ ਪਾਇਆ ਜਾਂਦਾ ਪੜ੍ਹਾਈ ਦਾ ਇੰਨਾ ਜ਼ਿਆਦਾ ਹਾਜ਼ਰੀਆਂ ਦਾ ਬੋਝ ਪਾਇਆ ਜਾਂਦਾ ਕਿ ਉਹ ਮਾਨਸਿਕ ਦਬਾਅ ਨਾ ਝੱਲਦੇ ਹੋਏ ਕਈ ਸੁਸਾਈਡ ਕਰ ਜਾਂਦੇ ਆ ਕਈਆਂ ਦੀ ਸਿਹਤ ਵਿਗੜ ਜਾਂਦੀ ਹੈ ਸਰੀਰਕ ਪੀੜਾ ਦੇ ਨਾਲੋਂ ਅਸੀਂ ਸਮਝਦੇ ਹਾਂ ਕਿ ਜੇ ਕਿਸੇ ਨੂੰ ਦੇਹ ਕਰਕੇ ਕੁੱਟਮਾਰ ਕੀਤੀ ਜਾਂਦੀ ਹੈ ਉਹੀ ਹਰਾਸਮੈਂਟ ਹੁੰਦੀ ਹੈ ਜਾਂ ਉਹੀ ਦਰਦ ਹੁੰਦਾ ਪਰ ਜਿਹੜਾ ਮਾਨਸਿਕ ਦਰਦ ਹੈ मानसिक दबा आ शरीरक पीड़ा के नालों कितने ज़्यादा व्डा उदो बंदे नू सारे सहारे मुक जाते हैं मान लो शरीर में दर्द हो रही है बच्चे नू कई सहारे है मैं दवाई खा लूँगा कोई चीज़ लै लूँगा इलाज करा लूँगा पर जो बच्चा मानसिक तौर पर परेशान हों ना उदो उन्हें कोई सहारा नहीं लभदा उन्हें एवें लगता कि मेरा दिल फट चलिया वो सुसाइड वाले पास जाता जी सेहत जी डे बाई डे जी खत्म होती जाती है अजिहा ही कुछ इस बच्ची के नाल वापरिया तो जिन्हिया यूनीवर्सिटियां जिन्ने कॉलेज आ उन्होंने प्रोफेसर वालों ढांचा ही यहोजा बना दिता गया कि एको एक किता अध्यापकों का जोड़ा सारे कित्या जन्म दिता पर यह इन्ना ज़्यादा भ्रिष्ट हो चुका इन्ने ज़्यादा कौली चट हो चुके हैं अथॉरिटिया के उन्होंने खुश करने वास्ते विद्यार्थियों का हरेक तरीके शोषण हो रहा चाहे शरीरक तौर के उत्ते है चाहे मानसिक तौर के उत्ते है असी विद्यार्थी जथेबंदी होने के नाते सिख स्टूडेंट फैडरेशन के वलों इस घटना की निखेधी करते हैं तो विद्यार्थियों विश्वास दवाने जशनदीप के परिवार को विश्वास दवाने कि असीं तुहाडे नाल मोढे नाल मोढा जोड़ के खड़े हैं जित्थों तक भी सानूं जाणा पिया असीं संघर्ष लड़ांगे साडी मंग है कि यह सुरजीत प्रोफेसर के उत्ते 302 का परचा होना चाहिए कि यह मौत नहीं एक कतल है एक बच्चे का गिने मिथी साजिश के नाल कतल है इस बच्ची नूं बार बार मानसिक तौर पर टॉर्चर किया गया उहदी मौत हुई है उहदा मुकदमा इहदे ते चले यूनीवर्सिटी इस बंदे नूं बरखास्त करे जशनप्रीत के परिवार को मुआवजा मिले तो जिहड़ियां धमकियां दे रहे आ कल परसों दीआं यूनीवर्सिटी वाले कि जिहड़े विद्यार्थियों ने कुटमार की है
ਜਦੋਂ ਮਾਹੌਲ ਬਣ ਜਾਂਦਾ ਵਿਦਿਆਰਥੀ ਅੱਕੇ ਹੋਏ ਗੱਲ ਨਾ ਪੈਣ ਦੇ ਕੀ ਕਰਨ, ਜਦੋਂ ਉਹਨਾਂ ਦਾ ਇੱਕ ਸਾਥੀ ਵਿੱਚੋਂ ਚਲਿਆ ਜਾ ਰਿਹਾ ਉਸ ਵੇਲੇ ਵੀ ਉਹਨਾਂ ਤੋਂ ਸ਼ਾਂਤੀ ਦੀ ਉਮੀਦ ਰੱਖਦੇ ਹੋ? ਤੁਸੀਂ ਤਾਂ ਸਾਨੂੰ ਪੜ੍ਹਾਇਆ ਕਿ ਮਨੁੱਖੀ ਅਧਿਕਾਰਾਂ ਲਈ ਖੜ੍ਹਨਾ, ਤੁਸੀਂ ਤਾਂ ਸਾਨੂੰ ਪੜ੍ਹਾਇਆ ਕਿ ਅਸੀਂ ਸਮਾਜ ਦੇ ਵਿੱਚ ਜਾ ਕੇ ਆਪਣੀ ਲੜਾਈ ਕਿਵੇਂ ਲੜਨੀ ਹੈ। ਜਿਹੜੇ ਵਿਦਿਆ ਤੰਤਰ ਨੇ ਸਾਨੂੰ ਪੜ੍ਹਾਇਆ ਤੇ ਉਹੀ ਵਿਦਿਆ ਤੰਤਰ ਕਹਿ ਰਿਹਾ ਕਿ ਜੇ ਅੱਜ ਤੁਸੀਂ ਲੜਾਈ ਲੜ ਰਹੇ ਹੋ, ਜੇ ਕਿਸੇ ਦੇ ਹੱਕਾਂ ਦੀ ਗੱਲ ਕਰ ਰਹੇ ਹੋ, ਜੇ ਕਿਸੇ ਦੇ ਜੀਵਨ ਜਾਣ ਦੇ ਉੱਤੇ ਵੀ ਤੁਸੀਂ ਹਾਂ ਦਾ ਨਾਰਾ ਮਾਰ ਰਹੇ ਹੋ ਤੇ ਤੁਹਾਡੇ ਤੇ ਕਾਰਵਾਈ ਹੋਊਗੀ, ਇਹਦੇ ਤੋਂ ਵੱਡੀ ਹੈਰਾਨੀ ਵਾਲੀ ਗੱਲ ਕੀ ਹੋ ਸਕਦੀ? ਕਿਸ ਸਮਾਜ ਦੇ ਵਿੱਚ ਅਸੀਂ ਵੱਸਦੇ ਹਾਂ? ਸਾਡੀਆਂ ਯੂਨੀਵਰਸਿਟੀਆਂ ਸਾਨੂੰ ਕਹਿ ਰਹੀਆਂ ਕਿ ਆਵਾਜ਼ ਬੰਦ ਕਰ ਦਿਓ, ਇੱਕ ਬੱਚੀ ਦੀ ਮੌਤ ਹੋ ਗਈ ਹੈ, ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤਾ ਤੇ ਯੂਨੀਵਰਸਿਟੀ ਕਹਿ ਰਹੀ ਹੈ ਕਿ ਅਸੀਂ ਕਾਰਵਾਈ ਕਰਾਂਗੇ, ਪਰਚੇ ਦੇਵਾਂਗੇ। ਕੀ ਪੜ੍ਹਾ ਰਹੇ ਆ ਯੂਨੀਵਰਸਿਟੀਆਂ ਦੇ ਵਿੱਚ? ਕੀ ਸਮਾਜ ਨੂੰ ਇਹ ਗੁਲਾਮ ਬਣਾ ਰਹੇ ਆ? ਕੀ ਇਹੋ ਜਿਹੀ ਮਾਨਸਿਕਤਾ ਪੈਦਾ ਕਰ ਰਹੇ ਆ ਕਿ ਲੋਕ ਸਮਾਜ ਦੇ ਵਿੱਚ ਜਾ ਕੇ ਕੋਈ ਵੀ ਵਿਦਰੋਹ ਦੀ ਗੱਲ ਨਾ ਕਰੇ, ਕੋਈ ਵੀ ਅਥਾਰਟੀ ਦੇ ਵਿਰੁੱਧ ਜਾਂ ਸਰਕਾਰਾਂ ਦੇ ਵਿਰੁੱਧ ਆਵਾਜ਼ ਨਾ ਚੁੱਕੇ? ਇਹ ਬੜੀ ਘਟੀਆ ਤਰੀਕੇ ਦੇ ਨਾਲ ਯੂਨੀਵਰਸਿਟੀ ਵੱਲੋਂ ਸਿਆਸਤ ਖੇਡੀ ਜਾ ਰਹੀ, ਵਿਦਿਆਰਥੀਆਂ 'ਤੇ ਦਬਾਅ ਬਣਾਇਆ ਜਾ ਰਿਹਾ। ਅਸੀਂ ਇਹਦੀ ਵੀ ਨਿਖੇਧੀ ਕਰਦੇ ਹਾਂ ਅਤੇ ਕਿਸੇ ਵੀ ਵਿਦਿਆਰਥੀ ਦੇ ਉੱਤੇ ਜੇਕਰ ਪਰਚਾ ਹੁੰਦਾ ਸਾਨੂੰ ਜਿਵੇਂ ਦਾ ਵੀ ਸੰਘਰਸ਼ ਵੱਢਣਾ ਪਿਆ ਅਸੀਂ ਵੱਢਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਜਿਹਦੇ ਉੱਤੇ ਅੜੇ ਹੋਏ ਆ ਉਹਨਾਂ ਨੂੰ ਲੱਗਦਾ ਕਿ ਵਿਦਿਆਰਥੀਆਂ ਦੇ ਨਾਲੋਂ ਪ੍ਰੋਫੈਸਰ ਉਹਨਾਂ ਲਈ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਵਿਦਿਆਰਥੀ ਕਿਸੇ ਦੇ ਚਾਪਲੂਸ ਨਹੀਂ ਹੁੰਦੇ, ਵਿਦਿਆਰਥੀ ਕਿਸੇ ਦੇ ਕੌਲੀ ਚੱਟ ਨਹੀਂ ਹੁੰਦੇ। ਇਹ ਜਿੰਨੇ ਵੀ ਢਾਂਚੇ ਦੇ ਵਿੱਚ ਬੈਠੇ ਹੋਏ ਬੰਦੇ ਵਿਦਿਆਰਥੀਆਂ ਦਾ ਸ਼ੋਸ਼ਣ ਕਰਨ ਲਈ ਇੱਕ ਪੂਰਾ ਗੈਂਗ ਬਣਿਆ ਹੁੰਦਾ, ਇਹ ਪੂਰੀ ਇੱਕ ਸੈਨਟ ਬਣੀ ਹੁੰਦੀ ਹੈ ਕਿ ਅਸੀਂ ਕਿਵੇਂ ਵਿਦਿਆਰਥੀਆਂ ਦਾ ਸ਼ੋਸ਼ਣ ਕਰਨਾ। ਇਹ ਬੰਦੇ ਆਈਡੈਂਟੀਫਾਈ ਕਰਦੇ ਆ, ਜਦੋਂ ਦਾਖਲੇ ਹੁੰਦੇ ਆ ਉਦੋਂ ਬੰਦੇ ਆਈਡੈਂਟੀਫਾਈ ਕਰ ਲੈਂਦੇ ਆ, ਉਦੋਂ ਬੰਦਿਆਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਕਿ ਕਿਹਦਾ ਮਾਨਸਿਕ ਸ਼ੋਸ਼ਣ ਕਿੰਨੇ ਕਰਨਾ, ਦੂਜੇ ਨੇ ਬਚਾਉਣਾ ਕਿਵੇਂ ਹੈ, ਦੂਸਰੇ ਨੇ ਉਹਦੀ ਰਖਵਾਲੀ ਕਿਵੇਂ ਕਰਨੀ। ਕੱਲ੍ਹ ਤੁਸੀਂ ਵੇਖਿਆ ਜਦੋਂ ਪ੍ਰੋਫੈਸਰ ਦੇ ਨਾਲ ਵਿਦਿਆਰਥੀ ਗੱਲ ਕਰ ਰਹੇ ਸੀ, ਕਈ ਜਥੇਬੰਦੀਆਂ ਉਹਦੀ ਰੱਖਿਆ ਵਾਸਤੇ ਆ ਗਈਆਂ, ਕਈ ਪ੍ਰੋਫੈਸਰ ਉਹਦੀ ਸੁਰੱਖਿਆ ਵਾਸਤੇ ਆ ਗਏ। ਅਸੀਂ ਉਸ ਦੇਸ਼ ਦੇ ਲੋਕ ਹਾਂ ਜਿੱਥੇ ਤੁਲਸੀ ਜੀ ਰਮਾਇਣ ਦੇ ਵਿੱਚ ਇਹ ਲਿਖ ਦਿੰਦੇ ਆ, ਅਨਜ ਬਧੂ ਬਗਣੀ ਸੁਤ ਨਾਰੀ ਸੁਣ ਸਾਠੇ ਕੰਨਿਆ ਸਮਚਾਰੀ, ਇਨਹੇ ਕੋ ਦ੍ਰਿਸ਼ਤ ਬਲੋਕਤ ਜੋਈ ਤਿਸਹੇ ਵਧੇ ਕਿਛ ਪਾਪ ਨਾ। ਵੀ ਜਿਹੜਾ ਬੰਦਾ ਧੀਆਂ ਭੈਣਾਂ ਦੇ ਵੱਲ ਮਾੜੀ ਨਿਗਾਹ ਦੇ ਨਾਲ ਦੇਖਦਾ ਉਹਨੂੰ ਮਾਰਨ ਦੇ ਉੱਤੇ ਕੋਈ ਵੀ ਪਾਪ ਨਹੀਂ ਲੱਗਦਾ। ਉਸ ਰਾਮਰਾਜ ਦੀ ਗੱਲ ਬੀਜੇਪੀ ਵੀ ਦਾਅਵਾ ਕਰਦੀ ਹੈ ਕਿ ਰਾਮਰਾਜ ਚੱਲ ਰਿਹਾ, ਕਿਹੜਾ ਰਾਮਰਾਜ ਆ? ਵੀ ਧੀਆਂ ਭੈਣਾਂ ਨੂੰ ਕਤਲ ਕਰਨ ਵਾਲੇ ਇੱਕ ਦਰਿੰਦੇ ਨੂੰ ਜੇ ਕੋਈ ਚਪੇੜਾ ਮਾਰ ਦਿੰਦਾ ਤੇ ਉਹਦੇ ਤੇ ਕਤਲ ਦਾ ਮੁਕਦਮਾ, ਇਹ ਰਾਮਰਾਜ? ਅਗਲੀ ਰਣਨੀਤੀ ਦੱਸ ਦਿੱਤੀਆਂ ਸਾਡੀਆਂ ਮੰਗਾਂ ਕਿ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਮੰਗਾਂ ਆਪਣੀਆਂ ਰੱਖੀਆਂ, ਜਿਵੇਂ ਅਥਾਰਟੀ ਜਿਹੋ ਜਿਹਾ ਜਵਾਬ ਦਊਗੀ ਉਹੋ ਜਿਹਾ ਜਵਾਬ ਵਿਦਿਆਰਥੀ ਜਥੇਬੰਦੀਆਂ ਦੇਣਗੀਆਂ। ਇਹਨਾਂ ਦੇ ਉੱਤੇ ਹੈ ਕਿ ਇਹਨਾਂ ਦੀ ਕਿੰਨੀ ਕੁ ਸਹਿਦਤਾ, ਕਿੰਨੀ ਕੁ ਜ਼ਿੰਮੇਵਾਰੀ ਸਮਝਦੇ ਆ, ਕਿੰਨੇ ਕੁ ਆਪਣੇ ਨੈਤਿਕ ਫਰਜ਼ਾਂ ਪ੍ਰਤੀ ਸੁਚੇਤ ਨੇ ਕਿ ਇੱਕ ਵਿਦਿਆਰਥਣ ਦੇ ਕਤਲ ਤੋਂ ਬਾਅਦ ਇਹਨਾਂ ਦੀ ਕੀ ਭਾਵਨਾ, ਕੀ ਉਹਦੇ ਪ੍ਰਤੀ ਸੰਵੇਦਨਾ, ਕੀ ਸੰਜੀਦਗੀ ਦੇ ਨਾਲ ਇਹ ਕਦਮ ਉਠਾਉਂਦੇ ਆ। ਜਿਹੋ ਜਿਹਾ ਇਹਨਾਂ ਦਾ ਜਵਾਬ ਹੋਊਗਾ ਉਹੋ ਜਿਹਾ ਜਵਾਬ ਸਾਡੇ ਵੱਲੋਂ ਹੋਊਗਾ। ਮੇਰਾ ਨਾਮ ਮਲਕੀਤ ਸਿੰਘ, ਪਿੰਡ ਚੌਕੇ ਦਾ ਮੈਂ ਰਹਿਣ ਵਾਲਾ ਹਾਂ, ਕੁੜੀ ਜਸਨਪ੍ਰੀਤ ਉਹਦਾ ਨਾਂ ਗਾ, ਠੀਕ ਹੈ। ਜੋ ਕਾਰਨ ਇੱਥੋਂ ਦੇ, ਠੀਕ ਹੈ, ਪ੍ਰਿੰਸੀਪਲ ਸਾਹਿਬ ਨੇ ਸਰਜੀਤ ਸਿੰਘ ਜੀ ਆ ਸ਼ਾਇਦ, ਮੇਰੇ ਨਾਂ ਯਾਦ ਨਹੀਂ, ਹਾਂ ਹਾਂਜੀ ਹਾਂਜੀ, ਅਤੇ ਉਹਨਾਂ ਦੀ ਇੱਕ ਨੌਟੌਂਕੀ ਦੇ ਆਵਾਜ਼, ਠੀਕ ਹੈ, ਧੱਕੇਬਾਜ਼ੀ ਦੇ ਨਾਲ ਟੌਰਚਰ ਕੀਤਾ ਜਾਂਦਾ ਸੀਗਾ ਉਹਨੂੰ, ਠੀਕ ਹੈ। ਟੌਰਚਰ ਵੀ ਇਸ ਗੱਲਾਂ ਦਾ ਵੀ ਕਾਫੀ ਇੱਥੇ ਸਟੂਡੈਂਟਾਂ ਤੋਂ ਸੁਣਿਆ ਮੈਂ, ਸੋਰੀ ਪ੍ਰੈਸ ਦੇ ਮੂਹਰੇ ਗਾਲ ਕੋਈ ਗਾਲੀ ਕਲੋਜ ਨਹੀਂ ਕਰਨਾ ਚਾਹੁੰਦਾ, ਬਹੁਤ ਉਹਨੇ ਕੋਈ ਸਟੂਡੈਂਟ ਦੀ ਇਹ ਸਟੂਡੈਂਟ ਜੋ ਵੀ, ਠੀਕ ਹੈ, ਵਿਦਿਆਰਥੀ ਪੜ੍ਹਦਾ ਹੁੰਦਾ ਗਾ ਉਹ ਇੱਕ ਸਿੱਖਿਆ ਲੈਂਦਾ ਹੁੰਦਾ, ਗੁਰੂ ਸਮਝਦਾ ਹੁੰਦਾ ਗਾ, ਪਰ ਜਦੋਂ ਗੁਰੂ ਮਾੜਾ ਨਿਕਲ ਜਾਏ ਫਿਰ ਵਿਦਿਆਰਥੀ ਕੀ ਕਰਨ, ਹੈ ਨਾ। ਤਾਂ ਮੰਗ ਕਰਦੇ ਹਾਂ ਅਸੀਂ ਪ੍ਰਸ਼ਾਸਨ ਤੋਂ ਵੀ, ਠੀਕ ਹੈ, ਵੀ ਜਲਦ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਦਿੱਤਾ ਮੁਆਵਜ਼ਾ ਮਿਲਣਾ ਚਾਹੀਦਾ, ਠੀਕ ਹੈ, ਅਤੇ ਇੱਕ ਪਰਿਵਾਰ ਨੂੰ ਦੇ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਬਾਕੀ ਸਾਰੇ ਵਿਦਿਆਰਥੀ ਨਾਲ ਖੜ੍ਹੇ ਨੇ, ਠੀਕ ਹੈ। ਵਿਦਿਆਰਥੀਆਂ ਦਾ ਵੀ ਧੰਨਵਾਦ ਹੈ, ਠੀਕ ਹੈ, ਪਰਚੇ ਜਿਹੜੇ ਵਿਦਿਆਰਥੀਆਂ ਦੇ ਪਰਚਾ ਕਰੂ, ਜੇ ਪੁਲਿਸ ਪ੍ਰਸ਼ਾਸਨ ਇੱਕ ਜਣੇ 'ਤੇ ਪਰਚਾ ਕਰਦੀ ਹੈ, ਠੀਕ ਹੈ, ਸਾਡੇ ਹੱਥ ਇੰਨੇ ਕਮਜ਼ੋਰ ਨਹੀਂ ਹੈਗੇ, ਠੀਕ ਹੈ। ਜਿਵੇਂ ਦਿੱਲੀ ਦੇ ਵਿੱਚ ਕਿਸਾਨ ਜੂਨੀਅਰ ਵਾਲੇ, ਠੀਕ ਹੈ, ਕਿਸਾਨਾਂ ਨੇ, ਠੀਕ ਹੈ, ਦਿੱਲੀ ਦੇ ਵਿੱਚ ਮੋਦੀ ਦੀ ਹੀਪ ਲਵਾਈ ਸੀ, ਤਾਂ ਪ੍ਰਸ਼ਾਸਨ ਪੰਜਾਬ ਪੁਲਿਸ ਦੀ ਸਾਨੂੰ ਹੀਪ ਲਵਾਉਣੀ ਬਹੁਤ ਸੌਖੀ ਗੱਲ ਹੈ, ਠੀਕ ਹੈ। ਮੈਂ ਵਾਰਨਿੰਗ ਹੀ ਹੈ ਇਹ ਪੰਜਾਬ ਪੁਲਿਸ ਨੂੰ, ਜੇ ਕਿਸੇ, ਠੀਕ ਹੈ, ਕਿਸੇ ਵੀ ਵਿਦਿਆਰਥੀ 'ਤੇ ਪਰਚਾ ਦਰਜ ਹੁੰਦਾ ਗਾ ਉਸ ਤੋਂ ਪਹਿਲਾਂ ਮੇਰੇ 'ਤੇ ਆ ਕੇ ਚਾਹੇ ਪਰਚਾ ਦਰਜ ਕਰ ਦੇਣਾ, ਇਹ ਠੀਕ ਹੈ। ਨੌਟੰਕੀ ਹੈ ਸਿਰੇ, ਮੈਂ ਠੀਕ ਹੈ ਸਿੱਧਾ ਕਹਿਣਾ ਸਾਰਾ ਇਹਨਾਂ ਦਾ ਪ੍ਰਸ਼ਾਸਨ ਮਿਲਿਆ ਹੋਇਆ ਗਾ, ਕਿਉਂਕਿ ਜਵਾਕਾਂ ਦੀ ਪੜ੍ਹਾਈ ਖਰਾਬ ਹੋ ਸਕਦੀ ਹੈ, ਠੀਕ ਹੈ, ਜਿਹੜੇ ਉਹਨਾਂ ਦੇ ਛੋਟੇ ਛੋਟੇ ਸੁਪਨੇ ਆਗੇ, ਕਿਸੇ ਦੇ ਵੀ ਲਾ ਲਓ ਛੋਟੇ ਛੋਟੇ ਸੁਪਨੇ ਆ ਉਹ ਵਿੱਚੇ, ਇਹ ਠੀਕ ਹੈ। ਜੇ ਮੰਨ ਲਓ ਕੱਲ੍ਹ ਚਲੋ ਕੁੱਟਮਾਰ ਹੋਈ ਹੈਗੀ, ਆਪਾਂ ਇਹ ਨਹੀਂ ਕਹਿੰਦੇ, ਜੇ ਮੰਨ ਲਓ ਜਿਵੇਂ ਕੋਈ ਵੀ ਪ੍ਰਿੰਸੀਪਲ ਲਾ ਲਓ, ਉਹਨਾਂ ਦਾ ਇੰਚਾਰਜ ਲਾ ਲਓ, ਹੈ ਨਾ, ਉਹ ਚੀਜ਼ ਨੂੰ ਜੇ ਮੰਨ ਲਓ ਕੋਈ ਟਕਿਆ ਕਰਨਾ ਚਾਹੁੰਦੇ ਸੀ ਉਹਨੂੰ ਪਿਛਲੇ ਗੇਟ ਵੀ ਕੱਢ ਸਕਦੇ ਸੀ, ਕਿਉਂ ਉਹਨੂੰ ਵਿਦਿਆਰਥੀਆਂ ਦੇ ਮੂਹਰੇ ਲਿਆਂਦਾ ਗਿਆ? ਸਿਆਸਤ ਕਰ ਰਹੇ ਨੇ, ਵੀ ਇੱਕ ਕਤਲ ਕੇਸ ਦੇ ਵਿੱਚ ਵੀ ਸਿਆਸਤ ਕਿਉਂ ਕਰ ਰਹੇ ਨੇ? ਮੇਰਾ ਸਵਾਲ ਆ ਉਹਨਾਂ ਨੂੰ, ਉਹਨਾਂ ਦਾ ਪੱਖ ਵੀ ਮੈਂ ਤੁਹਾਨੂੰ ਵੀ ਰਿਕੁਐਸਟ ਕਰਦਾ, ਉਹਨਾਂ ਦਾ ਪੱਖ ਵੀ ਲੈ ਜਾਵੇ, ਕਿਉਂ ਸਿਆਸਤ ਕੀਤੀ? ਸਿਆਸੀ ਅਸੀਂ ਵੀ ਮੰਨ ਜਾਂਦੇ ਹਾਂ, ਅਸੀਂ ਸਾਰਾ ਕੁਛ ਕਰਨ
पर जिहड़ी आवाज़ है ना विद्यार्थियों की आवाज़ है ना जे पढ़ लिख के कुछ लगनगे वह तो एक गुरु के हिरते जे गुरु ही माड़ा निकल गया तो विद्यार्थी की करनगे। बाकी मैं ज़्यादा ठीक है समा नहीं लेना चाहता ठीक है उन्होंने नाल फादर साहब जी मेरे नाल खड़े ने ठीक है बहुत सानू भी दुख होया साडे पिंड दी धी है ना पिंड दी धी मेरी भैणा वर्गी ठीक है बहुत प्रेम सी मेरे नाल भी ठीक है आना जाता सी मैं घर जिन्होंने मान साहब ने मान सरकार ने सम्मान भी कराया सीगा ठीक है तीजे नंबर पर आई सी मैं शायद याद नहीं है कि इतनी यूनिवर्सिटी के मान साहब आए थे उन्होंने सम्मान चिन्ह भी कराया। तो बाकी मैं ज़्यादा कुछ बोलना चाहता वो सख्त तो सख्त कार्रवाई होनी चाहिए है जे अज यूनिवर्सिटी का मसला नहीं है अज साडा मसला नहीं है मसला सारे स्टूडेंटा का है जे अज साडे मेरी भैन नाल ये गल हुई है कि कल होर किसी विद्यार्थी नाल होगी तो असं उन्होंने कोई बख्शांगे नहीं जिहड़ी मर्जी तह तक सानू जाना पवे असी जावांगे। बाकी तुहानू पुलिस प्रशासन का नहीं हुई है जी कहिंदे लिखती रूप च दिओ क्योंकि इतने मैं विद्यार्थियों को पूछा बथेरियां रिटन च कंप्लेंटा दित्तियां उन्होंने रिटन दे विच वो तो कोई कार्रवाई नहीं हुई ठीक है वो कोई एडी होना जे मान लो कोई भी ला लो हम रिटन के देती है ना रिटन के कार्रवाई करनी चाहिए है जे हम मान लो ला लो पुलिस प्रशासन की ला लो साढ़े मौड़ डी एस पी फड़िया गया सीगा ठीक है विजिलेंस ने चक्या उसकी 20 बारी शिकायत गई सी ठीक है 20 बारी शिकायत गई सी आपदे स्टाफ नू आपदे स्टाफ नू आपदा स्टाफ मैंबर माड़ा नहीं कहना हुंदा मैं हुण कहना गा चाहे मेरी रिकॉर्डिंग करके कुछ भी कर दो मैं सोशल मीडिया से प्रेस इंसाफ दी जी परचा होना चाहिए जी बनती कार्रवाई होनी चाहिए परचा होना चाहिए जेडे यूनिवर्सिटी विद्यार्थियों के परचे हो रद्द होने चाहिए है जी घर के मुआवजा मिलना चाहिए परिवार को जी एक नौकरी मिलनी चाहिए है। दुखी भैन भरावां दे मसीहा पंजाब दे मशहूर ज्योतिष 50 सालां दा महान तजर्बा तांत्रिक विधि नाल पाओ 100% गारंटी नाल हर परेशानी दा हल पति पत्नी च झगड़ा प्रेम ब्याह च रुकावट सौदन दुश्मन दा खात्मा विदेश च पक्का होना कीता कराया गुप्त वशीकरण कराओ रुसे प्रेमी प्रेमिका नूं अपने बस च करो लाटरी नंबर पाओ भावें 649 होवे जां लुटो मैक्स प्यार च धोखा खा चुके प्रेमी प्रेमिका एक बार जरूर संपर्क करो मैं तुहाडा प्यार टुटण नहीं देवांगा संपर्क करो बाबा सुल्तान जी 98150 5609।